मेरी बेटी सही माशाल्लाह जरा ना इंदा मेरे को बड़ी परेशानी होंगी है जरा रात तो मैं आना बहुत सोचे ना भाई इंदा बार किवे उठावा हूँ ई वास्ते जरा ना परेशानी रहती रात की नींद ही नहीं आती जाते को क्या दसा मैं कसम खा दिया था मेरी वाशरूम कहनी जवान मेरी धी है मर्द वाल भी बहर चले वे ना। अस्सलाम वालेकुम व्यूअर्स, कैसे हैं आप? उम्मीद है कि आप सब लोग खैर खैरियत से होंगे और अल्लाह के फजल और करम से हम भी ठीक हैं। जो मेरे बहन भाई दुख और तकलीफ में है तो अल्लाह ताला उनकी दुख और तकलीफ को जो है दूर करे। इसी नेक दुआ के साथ आज की वीडियो शुरू करते हैं। कुछ दिन पहले जो है मैंने वीडियो डाली थी दूसरी शादी की, तो अबू ने जो बातें कही थी मैंने वीडियो डाली थी, तो काफ़ी बहन भाइयों ने गलत सोचा उस बात को लेके, काफ़ी गलत सोचा ठीक है ना। तो काफ़ी बहन भाइयों ने तंज भी किया। पहले तो सबसे पहले आप तमाम बहन भाइयों से मेरी रिक्वेस्ट है कि पूरी बात सुना करें, पूरी हकीकत जाना करें, उसके बाद जो है आप व्यूअर्स को बात करने का हक है। तो विवाद अबू ने जिस तरह से मुझे कहा था कि मैं आपकी शादी करवाना चाहता हूँ, और उस टाइम तो मुझे भी बहुत दुख हुआ कि अबू को ऐसा नहीं करना चाहिए, लेकिन जब आज अबू ने हमें हकीकत बताई तो यकीन माने मुझे भी बहुत दुख हुआ कि मैंने अपने अबू को पता नहीं क्या कुछ मैंने दिल में सोचा और क्या कुछ आप लोगों ने सोचा। तो विवाद ये हकीकत आपको आज सामने बताने वाला हूँ, आपने हमारी वीडियो के साथ ही रहना है। अभी चलते हैं। अस्सलामुअलैकुम चाची, क्या हाल है? ठीक हो गए? खुश हो गए? कैसे हैं? ठीक है सर, सही खैर आते हैं। चाचा बड़ा अपना दूरी तक गया बदे, दिन तो शाम तो हो गए, दिन भी गुरूब हो गया, अभी तक नहीं आया। आज हम आन तक पे मैं तो देखा लो, साइकिल यूज कर रहा है देख सकते हैं आप, और ये काफी पुराना लिया हुआ है, और जब भी जाता है ना इसी साइकिल पे जाता, कोई भी सामान खरीद रहा हो तो इसी साइकिल पे था। अस्सलाम वालेकुम चाचा जी। चाचा तेको पता आज तेरा बड़ा भतरीजा आंदा पे, तू वाले वक्त ही आवने आ जरी भाई, टाइम होण मिले ना आखिर मजदूरी करनी पोंदी है, मजदूर माशाल्लाह होण टाइम लग गए जिया। चलो कही केत गल चा गए आवे ए खाले बन्ना खटण वास्ते। अच्छा अच्छा चलो जिलो जिलो माशाल्लाह माशाल्लाह। चाचा साइकिल दा बहुत पुराना रखी पे, कितने साल दा है? ए सही कु 20 साल ठीक है माशाल्लाह। चाचे जी ने साइकिल 20 साल हो गए इसे लिए हुए को। आ भाई शायद आओ बैठो, आओ आओ चाचा पहले तो संभाओ, बैठो जी बैठो बैठो। चलो जी माशाल्लाह माशाल्लाह माशाल्लाह। तो विवाह ये है मेरे बड़े चाचू, तो आज जो है आप तमाम बहन भाइयों के सब सवालों के जवाब जो है आपको मिल जाएंगे, और जो हकीकत है वो भी आपको नज़र आ जाएगी। तो बेटा किस चीज़ तक ज़रूरत होता है और बेटियां किस चीज़ तक ज़रूरत होती हैं, और मेरी शादी वाली बात कि मेरे अबू ने क्यों कही और किस वजह से कही। तो ये मेरा चाचू है बड़ा, इसकी माशाल्लाह से 5 बेटियां हैं, बेटा कोई नहीं है। रिश्ते दी गाल मेरे को कीती अबू तेरे जा, ते मैं एक आखे जो भाई मैं हुन किडे करा भाई, तुसा 5-6 भीरा होवे आखिर मैं घर है तो ना देवा जा जा, ते ए मेरे को पता कह नहीं हुन ता को ने क्या वान की आखे जी जी, ए मेरे को पता कह नहीं मैं गाल को कीती है, ते मैं रात ही हुन मजदूरी भी करके होने आया जी, ते मैं दा आखिर बार ही उठावने ना मेरे को चारा ने हन, मैं घर है ची देवा दा वाल भी अगले जहेज मंग देन जी जी, ओ आदन जहेज होवे जहेज है के ना मेरे को जी, ते मैं अपनी ताजी मजदूरी करा ना इहो को जी, तो मैं आखे मैं आखे भाई तुसा इथे ही मेरे अपनी धी खिन गिनो, ते अगा दा मेरे को कोई पता कह नहीं वाल दूरी करके ना मैं ए 3-4 बेटे को पाले ठीक है, हुन मैं उन्हा को आखिर पालने जी जी, ते मेरे को हुन भी इतना सरमाया कह नहीं जो मैं उन्हा को हुन खवा सका जी जी, ई वास्ते ते मैं कसम खा के आदा जी तरह नाल मैं मेरे को 30 साल थी गन या साइकिल चले नी जी, ते मजदूरी करे ने मेरे हाथों दे छाले थी गन, घर दा मैं सरकट ओखा चला सकदा जी,
ਤੇ ਇੱਕ ਹੁਣ ਮੈਂ ਧੀ ਆਈ ਮੈਂ ਆਖੇਗੀ ਕੋਈ ਤਾਂ ਮੈਂ ਹੁਣ ਡੇਵਣੇ ਤੇ ਉਹ ਮੈਂ ਆਪਣਾ ਜਰਾ ਨਾ ਈ ਵਾਸਤੇ ਤੁਹਾਨੂੰ ਆਖੇ ਇਹ ਮੇਰੇ ਕੋਲ ਪਤਾ ਕਹਿ ਨਹੀਂ ਘਰ ਤੁਹਾਡੇ ਕਿਆ ਗਾਲ ਥਈ ਹੈ ਕਿਆ ਨਹੀਂ ਸਹੀ ਠੀਕ ਹੈ ਤੇ ਉਹ ਮੈਂ ਹੁਣ ਬਈ ਮੇਰੇ ਕੋ ਮਜ਼ਦੂਰੀ ਕਰੇਨੀ ਇੱਤੀ ਸਾਲ ਥੀ ਗਏ ਨਾ ਆਖਿਰ ਮੈਂ ਕਰੇਂਦਾ ਪਿਆ ਹਾਲੇ ਵੀ ਮੈਂ ਚੱਲਦਾ ਪਿਆ ਬਿਮਾਰ ਬੰਦਾ ਹਾਂ ਕਹਿ ਵੇਲੇ ਬੁਖਾਰ ਆਵੇਂਦੇ ਕਹਿ ਵੇਲੇ ਬਿਮਾਰੀ ਮਜ਼ਦੂਰੀ ਦੇ ਵਜਣਾ ਪਾਉਂਦੇ ਮੇਰੇ ਕੋ ਮੇਰਾ ਪੁੱਤਰ ਹੈ ਕਿ ਨਾ ਮੈਂ ਜਦੋਂ ਸ਼ਾਮ ਕੋ ਆਨਣਾ ਮੇਰੇ ਕੋ ਬੜਾ ਦੁੱਖ ਲੱਗਦੇ ਦੁੱਖ ਲੱਗਦੇ ਮੈਂ ਰੋਣਾ ਹਕੀਕਤ ਪੁੱਛੇ ਮੈਂ ਰੋਣਾ ਚਾਚਾ ਮੈਂ ਹੁਣ ਹੁਣ ਵੀ ਮੈਂ ਹੰਝੂ ਪੁੰਝੇਦਾ ਬੈਠਾ ਮੈਂ ਤਾਂ ਮੇਰਾ ਪੁੱਤਰ ਹੋਵਿਆ ਕੋਈ ਹੋਵਿਆ ਮੇਰਾ ਕਰਨ ਵਾਲਾ ਤਾਂ ਮੈਂ ਅੱਜ ਇਹ ਤੰਗ ਦੇ ਹਾਲਤ ਵਿੱਚ ਨਾ ਆਇਆ ਵਧਾਉ ਚਾਚਾ ਤੂੰ ਰੋਣਾ ਤੇਰਾ ਭਤਰੀਜਾ ਮੈਂ ਹਾਜ਼ਰ ਬੈਠਾ ਠੀਕ ਹੈ ਨਾ ਕੋਈ ਟੈਨਸ਼ਨ ਵੀ ਨਾ ਗੇ ਅੱਲਾ ਕਰਮ ਕਰੇ ਸੀ ਅਸਾਂ ਵੀ ਤੇਰੇ ਪੁੱਤਰ ਧੀਆ ਯਾਨੀ ਕਿ ਮੇਰੀ ਘਰ ਵਾਲੀ ਤੇਰੀ ਧੀ ਠੀਕ ਹੈ ਠੀਕ ਹੈ ਨਾ ਬਾਕੀ ਜਿਹੜਾ ਹੈ ਕਿ ਇਹ ਮਸਲੇ ਦਾ ਹੱਲ ਕੱਢੇ ਸੂ ਠੀਕ ਹੈ ਅੱਲਾ ਕਰਮ ਕਰੇ ਸੀ ਅੱਲਾ ਤੇਰੇ ਸਿਰ ਤੋਂ ਵੀ ਬੋਝ ਲਏ ਸੀ ਔਰ ਸਾਡੀ ਵੀ ਜਿਹੜੀ ਪਰੇਸ਼ਾਨੀ ਦੂਰ ਕਰੇ ਸੀ ਵੀ ਬਸ ਯਹਾਂ ਪੇ ਮੈਂ ਇੱਕ ਛੋਟੀ ਸੀ ਬਾਤ ਕਰਨਾ ਚਾਹਤਾ ਹੂੰ ਔਰ ਬਹੁਤ ਹੀ ਅੱਛੀ ਬਾਤ ਹੈ ਹਮ ਜੋ ਵੀ ਵੀਡੀਓ ਬਣਾਤੇ ਹੈ ਨਾ ਲੋਗੋਂ ਕੋ ਤੋ ਸਿਰਫ ਯੇ ਵੋ ਕਿਆ ਕਹਿਤੇ ਹੈ ਫਨੀ ਮਿਲ ਜਾਏ ਬਾਤ ਕਰਨੇ ਕਾ ਮੌਕਾ ਮਿਲ ਜਾਏ ਔਰ ਲੋਗੋਂ ਕੋ ਪੇ ਉੱਪਰ ਬਾਤੇ ਕਰਨੇ ਕਾ ਮੌਕਾ ਮਿਲ ਜਾਏ ਲੇਕਿਨ ਅਸਲ ਹਕੀਕਤ ਵਿਊਜ਼ ਯੇ ਹੈ ਮੈਂ ਖੁਦ ਪਹਿਲੇ ਪਰੇਸ਼ਾਨ ਥਾ ਬਹੁਤ ਪਰੇਸ਼ਾਨ ਥਾ ਲੇਕਿਨ ਜਬ ਸੇ ਮੁਝੇ ਪਤਾ ਚਲਾ ਮੈਨੇ ਅੱਬੂ ਕੋ ਨਹੀਂ ਬਤਾਇਆ ਸੀਧਾ ਆਪਣੇ ਚਾਚੂ ਕੇ ਪਾਸ ਆਇਆ ਔਰ ਯੇ ਇਸ ਵਜ੍ਹਾ ਸੇ ਆਇਆ ਹੂੰ ਕਿ ਆਹ ਵਿਊਜ਼ ਕੋ ਵੀ ਪਤਾ ਲੱਗੇ ਕਿ ਅਸਲ ਹਕੀਕਤ ਕਿਆ ਹੈ ਔਰ ਕਿਆ ਥੀ ਠੀਕ ਹੈ ਨਾ ਵਿਊਜ਼ ਦੇਖੇ ਯੇ ਇਨਕਾ ਕੋਈ ਬੇਟਾ ਨਹੀਂ ਹੈ ਠੀਕ ਹੈ ਨਾ ਇਹ ਚਾਚੂ ਮੇਰਾ ਜੋ ਹੈ ਬੇਚਾਰਾ ਮਜ਼ਦੂਰੀ ਕਰਤਾ ਹੈ ਔਰ ਬਾਤ ਰਹੀ ਔਲਾਦ ਕੇ ਦੁੱਖ ਕੀ ਬੇਟਾ ਔਰ ਬੇਟੀ ਕੀ ਯੇ ਵੀ ਆਜ ਮੈਂ ਬਰਾਬਰ ਹਿਸਾਬ ਕਰਤਾ ਜਾਊਂ ਬੇਟਾ ਕਾ ਦੁੱਖ ਮੇਰੇ ਚਾਚੇ ਸੇ ਬਿਹਤਰ ਔਰ ਕੋਈ ਨਹੀਂ ਜਾਣ ਸਕਦਾ ਮਾਸ਼ਾਅੱਲਾ ਸੇ ਇਸ ਵਕਤ ਚਾਚੂ ਕੀ ਉਮਰ 66 ਸਾਲ ਹੋਗੀ ਤਕਰੀਬਨ ਜ਼ਿਆਦਾ ਵੀ ਹੋ ਸਕਤੀ ਹੈ ਕਮ ਨਹੀਂ ਹੋਗੀ 66 ਸਾਲ ਮੇਰੇ ਅੰਦਾਜ਼ੇ ਸੇ ਹੈ ਤੋ ਯਕੀਨ ਮਾਨੇ ਇਨਕਾ ਬੇਟਾ ਨਹੀਂ ਹੈ 500-700 ਯੇ ਦਿਹਾੜੀ ਮਜ਼ਦੂਰੀ ਕਰਤੇ ਹੈ ਔਰ ਯਕੀਨ ਮਾਨੇ ਦੋ ਦਿਨ ਸੇ ਇਨਕਾ ਆਟਾ ਨਹੀਂ ਥਾ ਇੱਕ ਦਿਨ ਤੋਂ ਮੁਝਸੇ ਲੈ ਕੇ ਲੇਕਿਨ ਕੱਲ ਕਾ ਮੁਝੇ ਪਤਾ ਨਹੀਂ ਹੈ ਮੈਂ ਆਜ ਆਇਆ ਹੂੰ ਕੱਲ ਵੀ ਮੈਂ ਅੱਜ ਵੀ ਗਿਆ ਲੈਣ ਮੈਂ ਖੜ ਖੜ ਕੇ ਮੇਜੇ ਥੈਲੀ ਇੱਕ 10 ਕਿਲੋ ਕੀ ਮਿਲੀ ਆਪਾਂ ਦਿਹਾਤੀ ਲੋਕ ਹੈ ਨਾ ਜਿਹੜੇ ਉਹ ਹੈ ਅਨਪੜ੍ਹ ਠੀਕ ਹੈ ਨਾ ਆਪਾਂ ਬਹਿਰਲੇ ਲੋਕ ਆਦੇ ਨੇ ਜਹਿਲੇ ਇਹਨਾਂ ਕੋ ਕੁਛਾਂ ਦਾ ਪਤਾ ਕਹਿ ਨਹੀਂ ਠੀਕ ਹੈ ਨਾ ਲੇਕਿਨ ਮੈਂ ਆਦਾ ਅੱਜ ਪੜ੍ਹੇ ਲਿਖੇ ਕਿ ਨੂੰ ਜਹਿਲ ਹੀ ਅੱਛਾ ਕਿਉਂਕਿ ਜਿਹੜੇ ਪੜ੍ਹੇ ਲਿਖੇ ਕੋ ਕਿਸੇ ਚੀਜ਼ ਦੀ ਕਦਰ ਦਾ ਪਤਾ ਕਹਿ ਨਹੀਂ ਨਾ ਉਹ ਜਹਿਲ ਕੋ ਪਤਾ ਮੈਂ ਕਸਮ ਖਾ ਕੇ ਆਦਾ ਜੇ ਤਰ੍ਹਾਂ ਮੈਂ ਤਰਾਏ ਦੀ ਸ਼ਾਦੀ ਕੀਤੀ ਨਾ ਮੇਰੇ ਕੋ ਪਤਾ ਹੈ ਮਜ਼ਦੂਰੀ ਕਰਕੇ ਕੋਈ ਇਹੋ ਜਿਹਾ ਮਾਂ ਦਾ ਲਾਲ ਕਹਿਣਾ ਪਰ ਨਾ ਆ ਸਕਿਆ ਜਿਵੇਂ ਮੈਂ ਕੀਤਾ ਮੇਰੇ ਹੱਥਾਂ ਦੇ ਛਾਲੇ ਹੋ ਗਏ ਨੇ ਮਜ਼ਦੂਰੀ ਕਰ ਕਰਕੇ ਲੋਕਾਂ ਦੇ ਖਾਲੇ ਖੱਟ ਖੱਟ ਕੇ ਤੇ 200-200 ਰੁਪਇਆ 300-300 ਰੁਪਇਆ ਇਕੱਠਾ ਕਰਕੇ ਤੇ ਮੈਂ ਉੱਪਰ ਨਾ ਉਹਨਾਂ ਕੋਲ ਜਿਸ ਤਰ੍ਹਾਂ ਮੇਰੇ ਕੋ ਪਤਾ ਹੈ ਕੋਈ ਵੀ ਆ ਕੋਈ ਨਹੀਂ ਉਹ ਤੇਰੀ ਮਜ਼ਦੂਰੀ ਕਰ ਸਕਦਾ ਅੱਛਾ ਅੱਛਾ ਅੱਜ ਅਗਰ ਮੇਰੇ ਚਾਚੂ ਦਾ ਬੇਟਾ ਹੁੰਦਾ ਨਾ ਇਹ ਸੋਚ ਕਿਨੋ ਕਿ ਚਾਹੇ ਉਹ ਮਜ਼ਦੂਰੀ ਵੀ ਕਰਿਆ ਹੈ ਗਾਲ ਹੈ ਅੱਜ ਮੇਰਾ ਪੁੱਤਰ ਹੁੰਦਾ ਤਾਂ ਮੇਰੇ ਕੋ ਇਹ ਫਿਕਰ ਕਹਿਣਾ ਹੋਵਿਆ ਮੈਂ ਅੱਜ ਬਿਲਕੁਲ ਇਹੋ ਹਾਂ ਸਹੀ ਹੋਵਾਂ ਸਮਝੋ ਕਿ ਮੇਰੇ ਕੋ ਅੱਜਣ ਫਿਕਰ ਖਾਂਦੇ ਹਰ ਦਾ ਫਿਕਰ ਘਰ ਦਾ ਸਰਕਟ ਨਹੀਂ ਚੱਲਦਾ ਮੇਰੇ ਕਿਨੂੰ ਤੇ ਅੱਜ ਮੇਰੀ ਧੀ ਵੀ ਬੈਠੀ ਹੈ ਮੈਂ ਉਹਦਾ ਹੀ ਸ਼ਾਦੀ ਦਾ ਬੰਦੋਬਸਤ ਹੀ ਕਰਨੇ ਮਜ਼ਦੂਰੀ ਕਰਕੇ ਆਉਣਾ ਆਟਾ ਕਹਿ ਨਹੀਂ ਆਉਂਦਾ ਘਰ ਜਿਹਨੂੰ ਲੈ ਘਰ ਆਉਣਾ ਘਰ ਵਾਲੇ ਪਰੇਸ਼ਾਨ ਕਰੇ ਨੇ ਵੱਲ ਮੈਂ ਬਹੁ ਪਰੇਸ਼ਾਨ ਥੀ ਵੇਨਾ ਮਾਸ਼ਾਅੱਲਾ ਨੇ ਚਾਚੀ ਨੇ ਜੋ ਹੈ ਘਰ ਕੇ ਲਈ ਰੋਟੀ ਵਗੈਰਾ ਜੋ ਹੈ ਬਣਾਈ ਹੋਈ ਹੈ ਇਹ ਦੇਖ ਸਕਦੇ ਹਾਂ ਆਪ ਇਹ ਆਟਾ ਜੋ ਹੈ ਮੁੱਲ ਲੈ ਆਤੇ ਹੈ ਤੋ ਇਹ ਥੋੜ੍ਹਾ ਸਾ ਵੋ ਜੋ ਹੈ ਕਾਲਾ ਹੈ ਤੋ ਇਹ ਕਿਸ ਚੀਜ਼ ਕਾ ਸਾਲਨ ਬਣਾਇਆ ਹੋਇਆ ਹੈ ਚਾਚੀ ਗੋਭੀ ਗੋਭੀ ਫੁੱਲ ਗੋਭੀ ਜੋ ਹੋਤੀ ਹੈ ਉਸਕਾ ਇਸ ਨੇ ਸਾਲਨ ਬਣਾਇਆ ਹੋਇਆ ਹੈ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਕੀ ਹਾਲ ਹੈ ਸਮੀਨਾ ਠੀਕ ਇਹ ਹੈ ਮੇਰੀ ਬੇਟੀ ਸਹੀ ਮਾਸ਼ਾਅੱਲਾ ਜਰਾ ਨਾ ਇਹਦਾ ਮੇਰੇ ਕੋ ਬੜੀ ਪਰੇਸ਼ਾਨੀ ਹੁੰਦੀ ਹੈ ਜਿਹੜਾ ਰਾਤ ਤਾਂ ਮੈਂ ਆਉਣਾ ਬਹੁਤ ਸੁਚੇ ਨਾ ਵੀ ਇਹਦਾ ਬਾਹਰ ਕਿਵੇਂ ਉਠਾਵਾਂ ਹੁਣ ਇਹ ਵਾਸਤੇ ਜਰਾ ਨਾ ਪਰੇਸ਼ਾਨੀ ਰਹਿ ਹੁੰਦੀ ਰਾਤ ਦੀ ਨੀਂਦ ਹੀ ਨਹੀਂ ਆਉਂਦੀ ਚਾਚਾ ਤੁਸੀਂ ਪਰੇਸ਼ਾਨ ਨਾ ਥਿਵੋ ਜੇ ਦੂਜੀ ਤੁਸੀਂ ਰੋਟੀ ਵਾਲੀ ਵੀ ਤਕਲਫ ਕੀਤੀ ਹੈ ਸਹੀ ਤੁਸੀਂ ਸਾਡੇ ਮਹਿਮਾਨ ਹੀ ਵੇ ਸਾਡੇ ਕੋਲ ਆਏ ਵੇ ਤੋਰ ਆਏ ਵੇ ਤੁਹਾਡਾ ਆਖਾ ਮਨੇ ਨੇ ਬਾਕੀ ਬਿਸਮਿਲਲਾਹਿਰ ਰਹਿਮਾਨਿਰ ਰਹੀਮ ਬਹਿਰੋ ਤੁਸੀਂ ਖੜੇ ਕਿਉਂ ਹੀ ਵੇ ਦੋ
ਖਾਓ ਬਹੁਤ ਬਹੁਤ ਸਿੱਧੇ ਥੀ ਬਾ ਤੁਸੀਂ ਵੀ ਤੇਰੀ ਰਲੇ ਖਾਓ ਬਾ ਖਾਓ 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 ਮੈਂ ਹੁਣੇ ਖਾ ਬਸ ਰੀਜਾ ਤੇ ਕੋ ਕਿਆ ਦੱਸਾਂ ਮੈਂ ਕਸਮ ਖਾ ਦਿਆਦਾ ਮੇਰੀ ਵਾਸ਼ਰੂਮ ਕਹਿਣੀ ਜਵਾਨ ਮੇਰੀ ਧੀਏ ਮਰਦ ਵੱਲ ਵੀ ਬਹਿਰ ਚੱਲੇ ਵੇਂਦਾ ਤੇ ਔਰਤ ਵਾਸਤੇ ਤੇ ਮਰਦਾਂ ਇਹ ਮਸਲਾ ਬਣ ਵੇਂਦੇ ਤੁਹਾਡੇ ਵਾਲੇ ਵਾਸ਼ਰੂਮ ਵਿੱਚ ਅਸਾਂ ਇਸਤੇਮਾਲ ਕਰੇ ਨੇ ਬਾਲ ਵੇਨਣ ਉੱਥੇ ਤੁਹਾਡੇ ਵਾਸ਼ਰੂਮ ਵਿੱਚ ਪਾਣੀ ਇਹ ਤਾਂ ਤੁਹਾਡੇ ਘਰੋਂ ਬਾਹਰਾਂ ਨੇ ਪਾਣੀ ਵਾਲਾ ਮਸਲਾ ਹੈ ਪਾਣੀ ਵੀ ਕਹਿਣੀ ਬਾਕੀ ਅੱਲਾਹ ਕਰਮ ਕਰੇਗਾ ਠੀਕ ਹੈ ਨਾ ਆਪਣੇ ਪਰੇਸ਼ਾਨ ਨਹੀਂ ਹੋਣਾ ਠੀਕ ਹੈ ਨਾ ਅਭੀ ਮੈਂ ਵੀ ਹੂੰ ਅਬੂ ਵੀ ਹੈ ਭਾਈ ਵੀ ਹੈ ਆਪਕੋ ਕਿਸੀ ਚੀਜ਼ ਕੀ ਜ਼ਰੂਰਤ ਹੋ ਨਾ ਆਪ ਮੇਰੇ ਘਰ ਸੇ ਲੈ ਸਕਤੇ ਹੋ ਆਪਕੋ ਕੋਈ ਰੋਕਥਾਮ ਨਹੀਂ ਹੋਗੀ ਕੋਈ ਚੀਜ਼ ਕੀ ਵੀ ਜ਼ਰੂਰਤ ਹੋ ਠੀਕ ਹੈ ਨਾ ਤੁਸੀਂ ਦੁੱਖ ਸੁੱਖੇ ਮੇਰੇ ਨਾਲ ਥੇਵੇ ਮੇਰੇ ਕੋ ਘਰ ਦੇ ਖਰਚੇ ਕਿਨੂੰ ਬਚਾਏ ਵੇ ਜਿਸ ਵੇਲੇ ਮੈਂ ਤੁਹਾਡੇ ਕਿਨੂੰ ਮੰਗਦਾ ਮੇਰੇ ਕੋ ਤੁਸੀਂ ਦੇਂਦੇ ਰਹਿ ਗਏ ਵੇ ਤੁਹਾਡਾ ਅਹਿਸਾਨ ਹੈ ਬੜਾ